پردان جی خود آپ آپ جی دے وچ حاضر ہوئے نے سو پنڈوری نجرا دے بلوں ہی باقی پروگرام سارا جو الیکیا گیا او دے نال ہی اسی چلنا ہے اپنے سواساں دی پونجی خرچ دے ہوئے سو پچھلی دو جنوری نو نویں سال تے ہی اپنا شریر اس سنسار وچ چھڈ گئے نے اور اج انہاں دی ستاری دے سواد وچ سارا اکٹھ ہویا ہے ਆਪਾਂ ਮਿਲ ਬੈਠ ਕਰ ਮਹਾਂਪੁਰਸ਼ਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਅਕਾਲ ਪੁਰਖ ਨੂੰ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜਨਗੇ ਆਪ ਜੁੜ ਕਰ ਬੈਠੇ ਹੋ ਤੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ ਚਰਨਾਂ 'ਚ ਨਿਵਾਸ ਦੇਣ ਉਹਨਾਂ ਦੇ ਅਸਥਾਨ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਸਾਰੇ ਰਲ ਮਿਲ ਕੇ ਸਹਿਯੋਗ ਦੇ ਨਾਲ ਇਸ ਡੇਰੇ ਨੂੰ ਤਰੱਕੀ ਦੇਈਏ ਸਾਰਿਆਂ ਦੀਆਂ ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਹੋਣ ਜਿੰਨੇ ਕਦਮ ਚੱਲ ਕੇ ਤੁਸੀਂ ਆਏ ਹੋ ਸਭਨਾਂ ਦੇ ਲੇਖੇ ਲੱਗਣ ਸੋ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਔਰ ਅਰਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ 20-25 ਮਿੰਟਾਂ ਦਾ ਜੋ ਆਪ ਜੀ ਨੂੰ ਟਾਈਮ ਦਿੱਤਾ ਗਿਆ ਸੋ ਆਪਣੇ ਸਮੇਂ ਦੇ ਵਿੱਚ ਵਕਤ ਵਿਚਾਰੇ ਸੋ ਬੰਦਾ ਹੋਏ ਸਮੇਂ ਤੋਂ ਬਾਹਰ ਨਾ ਜਾਇਓ ਕਿਉਂਕਿ ਫਿਰ ਅੱਗੇ ਦਿੱਕਤਾਂ ਹੋ ਜਾਂਦੀਆਂ ਸਮੇਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਡੰਡੋਤ ਬੰਦਨ ਅਨੇਕ ਬਾਰ ਸਰਬ ਕਲਾ ਸਿਮਰਤ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਵਚ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਣ ਕਾ ਇਹ ਸੁਆਓ ਜਨ ਕੈ ਸੰਗ ਚਿਤ ਆਵੇ ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਮਨ ਦੀਆ
Oh,
पातशाह जी ने सानू अपने प्यारे गुरु की गोद बख्शिश की है जिन्हां दे श्री चरणा विच बैठ के असी अपने जीवन का सुंदर तरीके नाल निर्वाह कर सकीए अते अपने जीवन नू सुंदर रूप विच आरंभ ते संपूर्ण कर सकीए। अज दिन है कि संत महाराज संत बाबा करतार सिंह जी जो निर्मल भेख के साधना विच बाबा बोध घट्टो घट भी 61-62 साल की महंती की सेवा जिन्होंने अपने तन मन देही नाल कीती उस समय विच ये सेवा आरंभ कीती जो साधना की बहुत ज्यादा कमी सी और उन्होंने अपने जीवन में इस स्थान की मर्यादा में बड़ा शांत तरीके चलाने वास्ते देवे विच साधना की कमी और होर भी क्योंकि संगत विच इस तरह का माया का चलन प्रभाव नहीं सी अपने तन मन देही ना रिजक उत्पत्त करके चार संगत की सेवा वास्ते डेरे के निर्वाहन करने वास्ते अपना जीवन समर्पण किया। जो समय के नाल परिवार का सहयोग भी प्राप्त रहा सारा जीवन बहुत ही सूक्ष्म स्वरूप विचार करना कोई ज्यादा खर्चा नहीं करना और अपने जीवन को सुंदर तरीके चला के शांत तरीके महाराज की सेवा करनी साध संगत को गुरु शब्द नाल गुरु पातशाह जी के श्री चरणों में जोड़न का जो उपराला किया है उसका अपना गुरु चरणों में बैठ के जो संपूर्णता का उन्होंने समा देख रहे हाँ उस विच आपां सारे इकट्ठे हो के उन्हां दी सेवा उन्हां दी श्रद्धा उन्हां दी निष्ठा नूं अगे चलाउण वास्ते नवे संकल्प अते उन्हां दी सेवा दी उन्हां दी कीर्ति दी उन्हां दे जस दी गुरु चरणां विच बैठ के अरदास कर रहे हैं उन्हां वास्ते कि सतगुरु जी कृपा करन उन्होंने अपनी प्यारी निकी गोद बख्शिश कर बैकुंठ धाम विच जाके गुरु महाराज की खुशियां प्राप्त कर सकन। सतगुरु अकाल पुरख वाहिगुरु जी महाराज उन्होंने अपने श्री चरणों में निवास बख्शिश कर जो उन्होंने अपने जीवन की काल 60-61 साल किसी स्थान की सेवा किसी बिना तनखा बिना किसी शुल्क बिना किसी तरह के भी किसी शौक खुशी अपने रखते हुए किसी भी ऐसे मन के मनोरथ को अगे ना बढ़ा के गुरु शब्द की सेवा करते हुए जो ये सुंदर जीवन बतीत किया है महाराज उन्होंने अपने गुरु को बेअंत खुशियां चढ़ती कला उन्होंने सेवा में भाग बनो उन्होंने अपने श्री चरणों में निवास बख्शिश करके निर्मल भेख की रौ रीत मुताबक जो इस देश का कानून सुप्रीम कोर्ट और होर भी कानूनी अदालिया ने जो स्थापित किया है
اس مطابق جو مریادہ چلدی آ رہی ہے اس مریادہ نو اگے بڑھانے واسطے سرکار علاقہ دیش دا قانون دی بالادستی واسطے جو نظم بنے ہن انہاں مطابق یہ ساری شبھ کارج کرن دا آپاں اپرالا جو ساڈے اتے ذمہ واری ہے اس نو پیار پورک شردھا پورک نشٹھا پورک سادھو مریادہ پورک اسی اس نو زبان کی سات سنگت جی ایک انسان کی 60 سال عمر دے وچوں ہی بس ہو جاندی ہے ایک دکاندار جی دکان کرتا ہے تے 40 سال وچ اس دی بس ہو جاندی ہے ایک مہاپرکھ نے 60-62 سال سیوا کیتی ہے تاں وہ جیون اسی انہاں تو بہت کچھ سکھیا ہے اسی انہاں دے جیون نو ایک چانن بنا سمجھتے ہاں کہ ایسی آرجا دے ایسے شریر دے وچ کہ اپنی ڈیوٹی نو سرپری من کے اپنے جو گرو پاتشاہ جی کی سیوا دا بدھان لکھا پوری شردا پوری نظام کے مطابق اس نو کرنا بہت ہی گھنٹا لگتا ہے ਸਾਧਨਾ ਵਿੱਚ ਸੰਤਾ ਦਾ ਕਰਤਾਰ ਸਿੰਘ ਜੀ ਅਸੀਂ ਕਈ ਵਾਰ ਮਹਾਰਾਜ ਨਾਲ ਬਚਨ ਕਰਨੇ ਅਸੀਂ ਕਹਿਣਾ ਮਹਾਰਾਜ ਸਾਡੀ ਤਾਂ ਉਨੀ ਉਮਰ ਵੀ ਨਹੀਂ ਜਿੰਨੀ ਆਪਣੀ ਸੇਵਾ ਕੀਤੀ ਹੈ ਉਹਨਾਂ ਨੇ ਕਹਿਣਾ ਕਿ ਇਹ ਗੁਰੂ ਮਹਾਰਾਜ ਦਾ ਹੁਕਮ ਹੈ ਔਰ ਸਾਰਾ ਜੀਵਨ ਉਹਨਾਂ ਨੇ ਮਹਾਰਾਜ ਦੀ ਰਜ਼ਾ ਵਿੱਚ ਰਹਿ ਕੇ ਆਪਣੇ ਜੀਵਨ ਵਿੱਚ ਆਪਣੇ ਬੱਚਿਆਂ ਪਰਿਵਾਰ ਨੂੰ ਵੀ ਇਸ ਚੀਜ਼ ਦਾ ਉਹਨਾਂ ਨੇ ਸਾਕਸ਼ਾਤਕਾਰ ਕਰਵਾਇਆ ਕਿ ਜੀਵਨ ਦੇ ਵਿੱਚ ਜੋ ਸਾਡਾ ਪਰਮ ਧਰਮ ਹੈ ਉਹ ਸਾਡਾ ਭੇਤ ਦਾ ਬਣਾਇਆ ਹੋਇਆ ਅਸੂਲ ਦਸਤੂਰ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਜਿਸ ਤਰ੍ਹਾਂ ਮਹਾਰਾਜ ਨੇ ਗੁਰਬਾਣੀ ਪ੍ਰਤੀ ਸ਼ਰਧਾ ਵਿੱਚ ਲਿਖਿਆ ਗਿਆ ਹੈ ਕਿ ਮਾਰਿਆ ਸਿੱਖਾ ਜਿਸਨੇ ਨਾਨਕ ਨਿਰਮਲ ਪੰਥ ਚਲਾਇਆ ਇਹ ਪੰਥ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵਰਸਾਇਆ ਹੋਇਆ ਹੈ ਪਹਿਲੇ ਮਹਾਂਪੁਰਖ ਸਾਧੂ ਮਹਾਰਾਜ ਮਹਾਰਾਜ ਭਗੀਰਥ ਜੀ ਜੋ ਪਹਿਲੇ ਸ਼ਿਸ਼ ਹੋਏ ਗੁਰੂ ਨਾਨਕ ਦੇਵ ਜੀ ਦੇ ਉਹ ਪਹਿਲੇ ਨਿਰਮਲੇ ਸਾਧੂ ਸਨ ਅਸੀਂ ਸਾਰੇ ਹੀ ਨਿਰਮਲੇ ਹਾਂ ਜੋ ਇੱਕ ਸੰਸਾਰਿਕ ਜੀਵਨ ਹੈ ਮਹਾਰਾਜ ਨੇ ਵਿੱਚ ਬਾਣੀ ਨੇ ਵਿੱਚ ਅੰਕਿਤ ਕੀਤਾ ਸੰਤ ਸੋਈ ਨਿਰਮਲ ਜਾ ਕੇ ਕਰਮ ਐਸੇ ਨਿਰਮਲ ਕਰਮ ਸਾਰਾ ਜੀਵਨ ਦਸਾਂ ਮਹਾਂ ਦੀ ਕਿਰਤ ਕੀਤੀ ਕਦੀ ਸਬਜ਼ੀਆਂ ਦੀ ਪਨੀਰੀ ਕਦੀ ਕੁਛ ਕਦੀ ਖੇਤੀਬਾੜੀ ਜੋ ਵੀ ਉਪਰਾਲਾ ਮਹਾਰਾਜ ਨੇ ਬਖਸ਼ਿਸ਼ ਕੀਤਾ ਸੋਝੀ ਦਿੱਤੀ ਐਸਾ ਜੀਵਨ ਨਹੀਂ ਕਿ ਇੱਕ ਦਾਰਸ਼ਨਿਕ ਸਿੱਖ ਗੁਰੂ ਦਾ ਪਿਆਰਾ ਆਪਣੇ ਜੀਵਨ ਦੀ ਸ਼ੈਲੀ ਤੋਂ ਦੂਰ ਹਟ ਕੇ ਪੈਸੇ ਕਮਾਉਣ ਦੇ ਹੋਰ ਵੀ ਤਰੀਕੇ ਆ ਇੱਕ ਬਾਜ਼ਾਰ ਦੇ ਵਿੱਚ ਕਈ ਕਿਸਮ ਦੀਆਂ ਦੁਕਾਨਾਂ ਨੇ ਇੱਕ ਫੁੱਲ ਵੇਚ ਰਿਹਾ ਇੱਕ ਫਲ ਵੇਚ ਰਿਹਾ ਹੈ ਕੋਈ ਐਸੀ ਚੀਜ਼ ਵੇਚਦਾ ਜੋ ਕਿ ਇੱਕ ਧਰਮ ਸੰਗਤ ਮੁਤਾਬਕ ਨਹੀਂ ਪਰ ਉਹ ਸੰਸਾਰ ਦੇ ਵਿੱਚ ਰੋਹ ਹੈ ਉਸਦੀ ਉਹ ਕੰਮ ਤਾਂ ਚੱਲੇਗਾ ਪਰ ਸਾਧੂਆਂ ਨੇ ਆਪਣੀ ਮਰਿਆਦਾ ਵਿੱਚ ਰਹਿ ਕੇ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਧਰਮ ਨੂੰ ਗੁਰੂ ਦੇ ਹੁਕਮ ਨੂੰ ਔਰ ਗੁਰੂ ਮੁਤਾਬਕ ਆਪਣੇ ਜੀਵਨ ਨੂੰ ਢਾਲ ਕੇ ਗੁਰੂ ਜੀ ਦੇ ਹੁਕਮ ਅਨੁਸਾਰ ਆਪਣੇ ਜੀਵਨ ਨੂੰ ਨਿਰਵਾਹ ਕੀਤਾ ਤਾਨਾ ਰੂ ਜੀਵਨ ਸਾਡੇ ਕੋਲ ਸ਼ਬਦ ਨਹੀਂ ਕਿ ਅਸੀਂ ਉਹਨਾਂ ਦੇ ਜੀਵਨ ਦੀ ਸ਼ੈਲੀ ਨੂੰ ਉਹਨਾਂ ਦੇ ਜੀਵਨ ਦੇ ਕਰਮ ਨੂੰ ਅਸੀਂ ਆਪਣੇ ਸ਼ਬਦਾਂ ਵਿੱਚ ਪਰੋਸ ਸਕੀਏ ਬਹੁਤ ਵੱਡਾ ਜੀਵਨ ਹੈ ਦੂਸਰਾ ਪਰਿਵਾਰ ਨੂੰ ਵੀ ਕਦੀ ਉਹਨਾਂ ਨੇ ਮੌਕਾ ਨਹੀਂ ਦਿੱਤਾ ਆਪਣੇ ਬੱਚਿਆਂ ਨੂੰ ਵੀ ਜੋ ਕੋਈ ਵੀ ਉਹਨਾਂ ਦੇ ਸਵਾਲ ਪੁੱਛਿਆ ਉਸ ਨੂੰ ਉਸ ਮੁਤਾਬਕ ਜਵਾਬ ਦਿੱਤਾ ਜੋ ਧਰਮ ਸੰਗਤ ਸੀ ਬੱਚੇ ਵੀ ਵੇਖਿਆ ਗੁਰੂ ਨਾਲ ਜੁੜੇ ਹੋਏ ਪਰਿਵਾਰ ਅੱਛਾ ਸੇਵਾ ਭਾਵ ਵਾਲਾ ਔਰ ਸਮੇਂ ਸਮੇਂ ਸਿਰ ਜੋ ਗੁਰੂ ਮਰਿਆਦਾ ਮੁਤਾਬਕ ਸਥਾਨ ਤੇ ਗੁਰੂ ਪਾਤਸ਼ਾਹ ਜੀ ਦੀ ਚੰਦ ਸੇਵਾ ਕਰਨੀ ਚਾਹੀਦੀ ਹੈ ਉਸ ਨੂੰ ਨਿਭਾ ਰਿਹਾ ਬਾਸ਼ਾਨ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ
ਚਲਾਏ ਇਸ ਲੇਖ ਨੂੰ ਅੱਗੇ ਸੁੰਦਰ ਤਰੀਕੇ ਨਾਲ ਸਾਧ ਸੰਗਤ ਦੀ ਸੇਵਾ ਸਹਿਯੋਗ ਪਿਆਰ ਖੁਸ਼ੀ ਸ਼ਰਧਾ ਸਾਰਿਆਂ ਨੂੰ ਇਕੱਠੇ ਕਰਕੇ ਆਪਣੇ ਨਾਲ ਸੰਜੋ ਰਿਹਾ ਇਹ ਜੋ ਸਥਾਨ ਹਨ ਕਿਸੇ ਦੇ ਵਿਚਾਰ ਵਿੱਚ ਤਾਂ ਇਹ ਹੋ ਸਕਦਾ ਕਿ ਇਹ ਕੋਈ ਐਸੀ ਸਥਾਨ ਨੇ ਜਿੱਥੇ ਕੋਈ ਪੈਸੇ ਚਾਹੀਦੇ ਫਾਈਨੈਂਸ਼ੀਅਲ ਡੀਲਿੰਗ ਦਾ ਜਾਂ ਕੋਈ ਸਮਾਂ ਆ ਗਿਆ ਇਹ ਤਾਂ ਹੋ ਸਮੇਂ ਚਾਹੇ ਜਗ੍ਹਾ ਚ ਪੈਸਿਆਂ ਦਾ ਰੁਝਾਨ ਬਣਿਆ ਜ਼ਮੀਨਾਂ ਦੀ ਭੁੱਖ ਵੱਧ ਗਈ ਉਹਨਾਂ ਸਮਿਆਂ ਵਿੱਚ ਤਾਂ ਕੋਈ ਪੁੱਛਦਾ ਹੀ ਨਾ ਸੀ ਜ਼ਮੀਨਾਂ ਵਿੱਚ ਆਂਦਾ ਹੁੰਦੀਆਂ ਸੀ ਪਸ਼ੂ ਚਾਰਦੇ ਸੀ ਲੋਕ ਰੂਹ ਦੇ ਨਾਲ ਰੋਟੀ ਖਾਣੀ ਚਟਨੀ ਕੁੱਟ ਲੈਣੀ ਇਹ ਸਮੇਂ ਸੀ ਜਦੋਂ ਅਸਲ ਸਿੱਖੀ ਦੀ ਸਿੱਖੀ ਪਤਾ ਲੱਗਦੀ ਸੀ ਸਿੱਖ ਦੀ ਸਿੱਖੀ ਦਾ ਪਤਾ ਲੱਗਦਾ ਸੀ ਸਾਧੂ ਦੇ ਧਰਮ ਦਾ ਪਤਾ ਲੱਗਦਾ ਸੀ ਸੰਤਾਂ ਨੇ ਪਤਾਸੀਆਂ ਨਾਲ ਰੋਟੀਆਂ ਖਾ ਖਾ ਕੇ ਇਸ ਸਥਾਨਾਂ ਦੀ ਸੇਵਾ ਕੀਤੀ ਪੰਦਰਾਂ ਪੰਦਰਾਂ ਦਿਨ ਵੀਹ ਦਿਨ ਸਾਡੇ ਬਜ਼ੁਰਗ ਦੱਸਦੇ ਆ ਕਿ ਜਨਵਰੀ ਫਰਵਰੀ ਮਹੀਨੇ ਚ ਕਣਕ ਮੁੱਕ ਜਾਣੀ ਤੇ ਕਹਿਣਾ ਸੱਤੂ ਵੀ ਲਓ ਕੁਛ ਹੋਰ ਖਾ ਲਓ ਕੰਧ ਨੂੰ ਖਾ ਖਾ ਕੇ ਸਥਾਨਾਂ ਦੀ ਸੇਵਾ ਕੀਤੀ ਤਾਂ ਸਾਧੂਆਂ ਨੂੰ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੈ ਹਲੇ ਤੱਕ ਵੀ ਇਹ ਮਰਿਆਦਾ ਜੋ ਨਿਰਮਲ ਭੇਖ ਜੀ ਗੁਰੂ ਨਾਨਕ ਦੇਵ ਜੀ ਤੋਂ ਮਰਸਾਈ ਹੋਈ ਹੈ ਉਹ ਮਰਿਆਦਾ ਗੁਰੂ ਜੀ ਦੀ ਕਿਰਪਾ ਸਦਕਾ ਜੋ ਉਹਨਾਂ ਨੇ ਵਸਤਰ ਦਿੱਤੇ ਜੋ ਜੀਵਨ ਦਿੱਤਾ ਜੋ ਸੰਕਲਪ ਦਿੱਤਾ ਜੋ ਗੁਰੂ ਪ੍ਰਤੀ ਨਿਸ਼ਠਾ ਸ਼ਰਧਾ ਪ੍ਰੇਮ ਦਿੱਤਾ ਉਸ ਨੂੰ ਨਿਭਾਉਣ ਦਾ ਫਰੀਜ਼ਾ ਜੋ ਨਿਰਮਲ ਸਾਧੂ ਭੇਖ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ ਸਾਨੂੰ ਲੋਕ ਆਪਣੇ ਜੀਵਨ ਦਾ ਨਿਰਵਾਹ ਕਰਦੇ ਹੋਏ ਇਹ ਸਾਰੀ ਮਰਿਆਦਾ ਬੜੇ ਸਲੀਕੇ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਸੇਵਾ ਵਿੱਚ ਸਾਧ ਸੰਗਤ ਜਿਸ ਤਰ੍ਹਾਂ ਮਹਾਰਾਜ ਦਾ ਹੁਕਮ ਹੈ ਸਾਧ ਸੰਗਤ ਮਿਲ ਤੀਨੋ ਦਾਨ ਸਾਧੂ ਸੰਗਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਆ ਬਿਰਾਜਦੇ ਹਨ ਤੇ ਗੁਰੂ ਪਾਤਸ਼ਾਹ ਜੀ ਦੀ ਸ਼ਾਨ ਬਣਦੀ ਹੈ ਸਮਾਗਮ ਸੁੰਦਰ ਤਰੀਕੇ ਨਾਲ ਕਰਨ ਤੇ ਗੁਰੂ ਪਾਤਸ਼ਾਹ ਜੀ ਦੀ ਸ਼ਾਨ ਬਣਦੀ ਹੈ ਸਮਾਜ ਵਿੱਚ ਇੱਕ ਬੜਾ ਉੱਤਮ ਮਿੱਠਾ ਸੁਨੇਹਾ ਜਾਂਦਾ ਹੈ ਕਿ ਅਸੀਂ ਸਾਰੇ ਇਕੱਤਰ ਹੋ ਕੇ ਸਮਾਜ ਪਰਿਵਾਰ ਜੀਵਨ ਕਰਮ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਣ ਵਾਸਤੇ ਇਹ ਸਾਰੇ ਕਰਮ ਨਿਭਾ ਰਹੇ ਹਾਂ ਗੁਰਬਾਣੀ ਤੇ ਚੱਲਣਾ ਚਾਹੀਦਾ ਸ਼ਬਦ ਸ਼ਬਦ ਜੋ ਵਿਚਾਰ ਕਰਕੇ ਫਿਰ ਆਪਣੇ ਜੀਵਨ ਨੂੰ ਨਿਰਵਾਹ ਕਰੋ ਸਾਧ ਸੰਗਤ ਜੀ ਮੈਂ ਇੱਕੋ ਹੀ ਸ਼ਬਦ ਨਾਲ ਮਹਾਰਾਜ ਦੀ ਕੀਰਤੀ ਨੂੰ ਉਹਦਾ ਜਸ ਗਾਇਨ ਕਰਦਾ ਹਾਂ ਕਹਿੰਦੇ ਗੁਰ ਪੀਰਾਂ ਦੀ ਚਾਕਰੀ ਹੱਥ ਕਰੜੀ ਸੁੱਖ ਸਾਰ ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੋਈ ਹੈ ਗੁਰੂ ਚਰਨਾਂ ਦੀ ਪ੍ਰਾਪਤੀ ਹੋਈ ਹੈ ਉਹਨਾਂ ਨੇ ਆਪਣੇ ਬਜ਼ੁਰਗਾਂ ਦੀ ਕੀਰਤੀ ਬਹੁਤ ਹੀ ਅੱਛੇ ਜੀਵਨ ਯੋਗ ਦੇ ਨਾਲ ਨਿਭਾਈ ਸੋ ਇਹਨਾਂ ਸ਼ਬਦਾਂ ਨਾਲ ਮੈਂ ਮਹਾਰਾਜ ਨੂੰ ਆਪਣੀ ਸ਼ਰਧਾ ਦੀ ਪੁਸ਼ਪਾਂਜਲੀ ਸ਼ਰਧਾਂਜਲੀ ਉਹਨਾਂ ਨੂੰ ਆਪਣੇ ਜੀਵਨ ਚ ਜੋ ਦੇਖਿਆ ਮੈਂ ਆਪਣੇ ਅੱਖਾਂ ਨਾਲ ਜੋ ਉਹਨਾਂ ਨੂੰ ਦੇਖਿਆ ਉਹਨਾਂ ਦਾ ਜੀਵਨ ਦਾ ਸੰਕਲਪ ਜੋ ਅਨੁਭਵ ਕੀਤਾ ਮੈਂ ਆਪ ਜੀ ਨਾਲ ਸਾਂਝਾ ਕਰਦਾ ਬਾਬਾ ਕਰਤਾਰ ਸਿੰਘ ਜੀ ਕੋਲ ਸਕੂਟਰ ਹੁੰਦਾ ਸੀ ਮੀਟਿੰਗ ਹੋਣੀ ਮਕੀਰਨੀ ਠੰਡ ਵਿੱਚ ਵੀ ਸਕੂਟਰ ਤੇ ਚਲੇ ਜਾਣਾ ਅਸੀਂ ਕਹਿਣਾ ਮਹਾਰਾਜ ਜੀ ਤੁਸੀਂ ਕੋਈ ਬੱਸ 'ਚ ਆ ਜਾਂਦੇ ਜਾਂ ਕੋਈ ਗੱਡੀ ਮੋਟਰ ਦੇਖ ਲੈਂਦੇ ਇਹਦੇ ਕੋਈ ਗੱਲ ਨਹੀਂ ਸਰੀਰ ਪੱਕਿਆ ਇਹਨੂੰ ਪੁੱਛ ਨਹੀਂ ਹੁੰਦਾ ਇਹ ਜਿੰਨੀ ਵੀ ਦੁੱਖ ਝੱਲੂਗਾ ਗੁਰੂ ਖੁਸ਼ ਹੋਊਗਾ ਉੱਥੇ ਸੋ ਸਾਧ ਸੰਗਤ ਜੀ ਉਹ ਬਹੁਤ ਸੁੰਦਰ ਰੂਹ ਸੀਗੀ ਸਾਡੇ ਵਿੱਚ ਉਹ ਅੱਖਾਂ ਨਹੀਂ ਸਨ ਕਿ ਅਸੀਂ ਉਹਨਾਂ ਦੀ ਸ਼ਰਧਾ ਪ੍ਰੇਮ ਨੂੰ ਦੇਖ ਸਕਦੇ ਉਹਨਾਂ ਦਾ ਸਤਿਕਾਰ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਨਿਹਾਲ ਸਿੰਘ ਜੀ ਮਹਾਰਾਜ ਹੋਰ ਵੀ ਸਾਧੂ ਪੀਰ ਫਕੀਰ ਜਿੰਨੇ ਵੀ ਇਲਾਕੇ ਦੇ ਨਿਰਮਲ ਭੇਖ ਦੇ ਵਿਰਾਜਮਾਨ ਸਾਧੂ ਹਨ ਸਾਰੇ ਚੱਲ ਕੇ ਇਸ ਕਰਕੇ ਆਉਂਦੇ ਸੀ ਕਿ ਸਾਰਿਆਂ ਨਾਲ ਬਹੁਤ ਪਿਆਰ ਕਰਦੇ ਸੀ ਔਰ ਫਿਰ ਉਹਨਾਂ ਨਾਲ ਗੋਸ਼ਟੀ ਵੀ ਕਰਦਾ ਇੱਕ ਉਹਨਾਂ ਵਿੱਚ ਬਹੁਤ ਅੱਛੀ ਗੱਲ ਮੈਂ ਇੱਕ ਵਾਰ ਆਇਆ ਇੱਥੇ ਤਾਂ ਕੋਈ ਗੱਲ ਵਿਚਾਰ ਹੋਣ ਲੱਗੀ ਤਾਂ ਬੱਚੇ ਉਹਨਾਂ ਦੇ ਕੁਛ ਗੱਲ ਕਹਿਣ ਲੱਗੇ ਤਾਂ ਸੰਤਾਂ ਨੇ ਰੋਕ ਦਿੱਤਾ ਟੋਕ ਦਿੱਤਾ ਉਹਨਾਂ ਨੂੰ ਔਰ ਸ਼ਬਦ ਕਿਹਾ ਕਿ ਜੋ ਮਹਾਂਪੁਰਖ ਆਏ ਹਨ ਉਹਨਾਂ ਉਹਨਾਂ ਦੀ ਸੁਣੋ ਫਿਰ ਤੁਸੀਂ ਆਪਣਾ ਵਿਚਾਰ ਕਰੋ ਬਹੁਤ ਸੁੰਦਰ ਖਿਆਲ ਨੇ ਸਾਧੂ
महाराज कृपा करें इस स्थान पे गुरु महाराज की श्रद्धा प्रेम ते निष्ठा दे नाल सेवा निरंतर चलती रहे यह स्थान जो साड़ी संप्रदाय के मुताबिक पंडोरी विचरा संप्रदाय का स्थान है इस स्थान पे कोई भी साधु सेवा करे वो गुरु पातशाह जी नूं अपनी जीवन सोच समर्पित करके और पूरी श्रद्धा प्रेम दे नाल संगत साधुआं दा श्रेष्ठ लोकां दा चंगे ख्याल लोकां दा विद्वान लोकां दा गुणी जनां दा साथ सहयोग लैके प्यार पूर्वक इस संस्थान दी सेवा करे सो इन्हां शब्दां नाल मैं महाराज जी नूं अपना अकीदा पेश करदा अरदास करदा कि आपां सारे जो एकत्रित होए हां अज सुंदर ऐसे समय दे उत्ते कि जिथे महाराज दी श्रद्धा प्रेम उना दी संपूर्णता हुई है उत्ते एक नवे बूटे ने एक नवे पौध ने एक नवी संप्रदाय एक नवी सोच ने उन सेवा संभालनी है महाराज उना नूं भी बख्शिश करे कि वो अपने जीवन च अपने पूर्वजां दी कीर्ति नूं दुबाला कर सकन महाराज चढ़दी कला बख्शिश करे आए महापुरख साधु जन जो पग पग चल के अपने निजी स्थानों तो आए हैं उन्हां दा बहुत बहुत तहे दिल तो असीं ऋणी हाँ धन्नवादी हाँ जो प्यारी संगत अपने निजी रजेवियां विचों समा कढ के आई है होर भी कोई माई भाई महापुरख कोई संसार समाज के खास नुमाइंदे भी आए होंगे असीं संतां दी कीर्ति नूं ਘੱਟ ਨਹੀਂ ਆਖ ਸਕਦੇ ਬਹੁਤ ਸੰਤਾਂ ਨਾਲ ਪਿਆਰ ਸੀ ਸਾਧ ਸੰਗਤ ਦਾ ਜੋ ਬੀਬੀਆਂ ਇਸ ਵੇਲੇ ਆਪਣੇ ਜੀਵੀ ਜੇਵਿਆਂ ਵਿੱਚੋਂ ਸਮਾਂ ਕੱਢ ਕੇ ਆਈਆਂ ਹੋਰ ਵੀ ਪਰਿਵਾਰ ਜਨ ਸੇਵਾਦਾਰ ਸਾਰਿਆਂ ਦਾ ਤਹਿ ਦਿਲ ਤੋਂ ਅਸੀਂ ਧੰਨਵਾਦੀ ਹਾਂ ਅਰਦਾਸ ਕਰਦੇ ਹਾਂ ਕਿ ਜੋ ਪਿਆਰੀ ਸੰਗਤ ਇੱਥੇ ਆਈ ਹੈ ਉਹ ਇਸ ਸਥਾਨ ਦੀ ਸ਼ਰਧਾ ਤੇ ਮਰਿਆਦਾ ਨੂੰ ਬਰਕਰਾਰ ਰੱਖੇਗੀ ਸਥਾਨ ਤੇ ਸੇਵਾ ਕਰ ਰਹੇ ਸੇਵਾਦਾਰਾਂ ਦਾ ਪੂਰਨ ਸਹਿਯੋਗ ਕਰੇਗੀ ਮਹਾਰਾਜ ਇਸ ਸਥਾਨ ਦੀ ਚੜ੍ਹਦੀ ਕਲਾ ਹੋਵੇ ਗੁਰੂ ਪਾਤਸ਼ਾਹ ਜੀ ਆਪਣੀ ਪਿਆਰ ਭਰੀ ਦ੍ਰਿਸ਼ਟੀ ਬਣਾ ਕੇ ਰੱਖਣ ਮਹਾਰਾਜ ਜੀ ਆਪਣੇ ਦਰਗਾਹੀ ਖਜ਼ਾਨਿਆਂ ਵਿੱਚੋਂ ਰਸਤਾ ਵਸਤਾ ਹੋਰ ਵੀ ਸਮਾਜ ਸਾਧਨਾ ਦੀ ਮਹਾਂਪੁਰਖਾਂ ਦੀ ਸੇਵਾ ਬਖਸ਼ਿਸ਼ ਕਰਨ ਚੜ੍ਹਦੀ ਕਲਾ ਹੋਵੇ ਜੀ ਇਹਨਾਂ ਸ਼ਬਦਾਂ ਨਾਲ ਮੈਂ ਬੇਨਤੀ ਕਰਦਾ ਕਿ ਸਾਡੇ ਮੰਡਲ ਦੇ ਸੈਕਟਰੀ ਸਾਹਿਬ ਅਤੇ ਸਤਿਕਾਰਯੋਗ ਸੰਤ ਅਮਰਜੀਤ ਸਿੰਘ ਜੀ ਕੇਰੀਆਂ ਵਾਲੇ ਇਹ ਅਗਲੀ ਕਾਰਵਾਈ ਨੂੰ ਅੱਗੇ ਵਧਾਉਣ ਅਤੇ ਜੋ ਨਿਰਬਲ ਭੇਖ ਦੀ ਮਰਿਆਦਾ ਹੈ ਉਸ ਮੁਤਾਬਕ ਅੱਗੇ ਦਸਤਾਰਬੰਦੀ ਜਾਂ ਜੋ ਵੀ ਕੁਛ ਪ੍ਰੋਗਰਾਮ ਕਰਨਾ ਹੈ ਉਸਨੂੰ ਅੱਗੇ ਵਧਾਇਆ ਜਾਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਨ੍ਹਾਂ ਦੀ ਆਪਾਂ ਸਵਾਰੀ ਤੇ ਆਪਾਂ ਆਏ ਹਾਂ ਅੱਜ ਦੇਖੋ ਇੱਕ ਸੰਸਾਰ ਦੀ ਗੱਲ ਹੈ ਕਿ ਗੁਰਬਾਣੀ ਵਿੱਚ ਵੀ ਲਿਖਿਆ ਕਿ ਜੋ ਉਪਜਿਓ ਸੋ ਵਿਣਸ ਹੈ ਕਰਾ ਆਜ ਕੈ ਕੱਲ ਜਿਹੜੀ ਚੀਜ਼ ਪੈਦਾ ਹੋਈ ਹੈ ਜਿਹੜੀ ਚੀਜ਼ ਇੱਕ ਵਾਰੀ ਬੂਟਾ ਲਾ ਚੁੱਕੀ ਹੈ ਇਸ ਧਰਤੀ ਤੇ ਉਹ ਸਦਾ ਇਸ ਧਰਤੀ ਤੇ ਜੀਵਤ ਨਹੀਂ ਰਹਿ ਸਕਦੀ ਆਪਾਂ ਫਸਲ ਬੀਜਦੇ ਹਾਂ 6 ਮਹੀਨੇ ਬਾਅਦ ਕੱਟ ਲੈਂਦੇ ਹਾਂ ਕੋਈ 4 ਮਹੀਨਿਆਂ ਬਾਅਦ ਕੋਈ 8 ਮਹੀਨਿਆਂ ਬਾਅਦ ਦੇਖੋ ਵਿਣਸ ਜਾਂਦੀ ਆ ਤੇ ਅਸੀਂ ਖੁਸ਼ੀ ਮਨਾਉਂਦੇ ਹਾਂ ਕਿ ਸਾਡੇ ਜੀਵਨ ਚ ਪੈਸੇ ਆਏ ਆ ਤੇ ਅਸੀਂ ਵਿਣਸ ਵੇਚ ਕੇ ਆਏ ਹਾਂ ਕੋਈ ਯਾਰ ਦੂਰ ਤੋਂ ਲਿਆਇਆ ਕੋਈ ਮੰਡੀ ਤੋਂ ਲਿਆਇਆ ਇਸ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਵੀ ਇਹਦੇ ਬਾਰੇ ਸਪਸ਼ਟ ਹੀ ਕਹਿ ਦਿੱਤਾ ਸਰੀਰ ਦੇ ਜੋ ਜਾਣ ਤੇ ਨਾਨਕ ਕਿਸ ਨੂੰ ਆਖੀਏ ਬਿਨ ਪੁੱਛਿਆ ਹੀ ਲੈ ਜਾਏ ਉਹ ਅਕਾਲ ਪੁਰਖ ਦੀ ਮਰਜ਼ੀ ਹੈ ਅਸੀਂ ਅਕਾਲ ਪੁਰਖ ਦੇ ਰਜ਼ਾ ਦੇ ਵਿੱਚ ਬੈਠੇ ਹਾਂ ਹੋ ਸਕਦਾ ਇੱਥੋਂ ਜਾਂਦੇ ਗਏ ਘਰ ਪਹੁੰਚੇ ਵੀ ਨਾ ਇਹਦੀ ਰਜ਼ਾ ਕਈ ਉਹਦੀ ਰਜ਼ਾ ਤੇ ਬੈਠੇ ਹੀ ਸਰੀਰ ਛੱਡ ਜਾਂਦੇ ਨੇ ਇਸ ਕਰਕੇ ਅਕਾਲ ਪੁਰਖ ਦਾ ਪਾਣਾ ਸਤ ਕਰਕੇ ਮੰਨਣਾ ਪੈਂਦਾ ਦੁੱਖ ਤਾਂ ਬੜਾ ਹੋਇਆ ਸਾਨੂੰ ਸਮਾਜ ਨੂੰ ਘਾਟਾ ਬਹੁਤ ਪਿਆ ਉਹਨਾਂ ਦਾ ਕਿਉਂਕਿ ਸਾਡੇ ਬਾਬਾ ਹੋਰ ਸਾਨੂੰ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਸਾਨੂੰ ਮਿਲਦਾ ਸੀ ਉਹ ਦੱਸ ਰਹੇ ਆ ਕਿ ਜਿਸ ਮੌਕੇ ਅਸੀਂ ਅਖੰਡ ਪਾਠ ਕਰਦੇ ਹੁੰਦੇ ਸੀ ਤੇ 5-5 ਰੁਪਏ ਤੇ ਹੁੰਦਾ ਸੀ
ਤੇ ਸਾਈਕਲਾਂ ਤੇ ਜਾਣਾ 20 ਕਿਲੋਮੀਟਰ ਤੱਕ ਕਹਿੰਦੇ ਚਿੱਕੜ ਹੋਣਾ ਡੰਡੀਆਂ ਤੇ ਬੱਟਾਂ ਤੇ ਬਾਬਾ ਜੀ ਮੈਨੂੰ ਦੱਸਦੇ ਦਿੱਸੀ ਆ ਕਹਿੰਦੇ ਇਦਾਂ ਦੇ ਤਾਂ ਅਸੀਂ ਪ੍ਰੋਗਰਾਮ ਕੀਤੇ ਹੋਏ ਆ ਕਹਿੰਦੇ ਕੁਝ ਤਾਂ ਕਰਮਾ ਵਾਲੇ ਬੱਚਿਓ ਤੁਹਾਡੇ ਕੋਲ ਸਕੂਟਰੀਆਂ ਮੋਟਰਸਾਈਕਲ ਕਾਰਾਂ ਆ ਗਈਆਂ ਅਸੀਂ ਤਾਂ ਇਹਨਾਂ ਚੀਜ਼ਾਂ ਨੂੰ ਵੇਖਿਆ ਹੀ ਨਹੀਂ ਸੀ ਜਿੰਨੀ ਘਾਲਣਾ ਕੀਤੀ ਸੀ ਜਿੰਨੀ ਉਹਨਾਂ ਨੇ ਆਪਣੀ ਸੇਵਾ ਜਨ ਸਥਾਨ ਨੂੰ ਦਿੱਤੀ ਆ ਸ਼ਾਇਦ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਦੀ ਸੇਵਾ ਨੂੰ ਦੇਖੇ ਲਾਉਣ ਸੋ ਉਹਨਾਂ ਦੇ ਹੀ ਕਰਮਚਾਰੀ ਦੇ ਵਿੱਚੋਂ ਜੋ ਪਰਿਵਾਰ ਜਿਸ ਘਰ ਬਾਬਾ ਜੀ ਦਾ ਸੁਪੁੱਤਰ ਵਿਆਹਿਆ ਸੀ ਉਹਨਾਂ ਦੇ ਸੱਜਣ ਮਿੱਤਰ ਜੋ ਪਹੁੰਚੇ ਨੇ ਭਾਈ ਨਰਮਲ ਸਿੰਘ ਜੀ ਵਾਲਾ ਜੋ ਗੁਰਦਾਸਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ ਸੋ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਵੀ ਸਰਦਾ ਦੇ ਫੁੱਲ ਭੇਟ ਕਰਨ ਮਹਾਂਪੁਰਸ਼ਾਂ ਨੂੰ ਸੋ ਆਪਣੀ ਹਾਜ਼ਰੀ ਲਾਉਣ ਸਰਦਾਰ ਨਰਮਲ ਸਿੰਘ ਜੀ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨੀ ਕਰਤਤ ਹੋਈ ਗੁਰੂ ਰੂਪ ਸਾਧ ਸੰਗਤ ਹਾਜ਼ਰੀ ਪ੍ਰਵਾਨ ਕਰੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਪ੍ਰਵਾਨ ਹੈ ਦਰਿਆ ਦੇ ਕੰਨੇ ਜਗਦਾ ਮਹੰਤ ਕਰਤਾਰ ਸਿੰਘ ਜੀ ਜਿਨ੍ਹਾਂ ਨਾਲ ਮੈਨੂੰ ਭਾਵੇਂ ਬਹੁਤ ਘੱਟ ਸਮਾਂ ਮਿਲਿਆ ਵਿਚਰਨ ਦਾ ਲੇਕਿਨ ਜਿੰਨਾ ਕੁ ਮੈਂ ਉਹਨਾਂ ਨਾਲ ਵਿਚਰਿਆ ਉਹ ਬਹੁਤ ਵਧੀਆ ਮਹਾਂਪੁਰਖ ਸਨ ਮੇਰੇ ਤੋਂ ਪਹਿਲਾਂ ਮਹਾਂਪੁਰਖ ਦੱਸ ਰਹੇ ਸਨ ਮੇਰੀ ਨਿਗਰਾਂ ਵਾਲੇ ਪ੍ਰਧਾਨ ਸਾਹਿਬ ਕਿ ਉਹਨਾਂ ਨੇ 61 ਸਾਲ ਸੇਵਾ ਕੀਤੀ ਹੈ ਸਿੱਖ ਧਰਮ ਦਾ ਬਹੁਤ ਵੱਡਾ ਸਰਮਾਇਆ ਬਹੁਤ ਵੱਡਾ ਸੰਸਥਾ ਸੰਪਰਦਾਇ ਨਿਰਮਲ ਸਨ ਤੇ ਉਦਾਸੀ ਸੰਪਰਦਾਵਾਂ ਨੇ ਜਿਹਨਾਂ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਸਿੱਖ ਧਰਮ ਦਾ ਵੱਡਾ ਲਿਟਰੇਚਰ ਸਾਂਭੀ ਰੱਖਿਆ ਸਿੱਖ ਧਰਮ ਦੀ ਸੰਪੂਰਨਤਾ ਨਿਰਮਲੇ ਮਹਾਂਪੁਰਖ ਤੇ ਉਦਾਸੀ ਸੰਪਰਦਾ ਤੋਂ ਇਲਾਵਾ ਅਧੂਰੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਨੰਦਪੁਰ ਦੀ ਧਰਤੀ ਤੇ ਅੰਮ੍ਰਿਤ ਸੰਚਾਰ ਕੀਤਾ ਪੰਜ ਪਿਆਰੇ ਖਾਲਸਾ ਪ੍ਰਗਟ ਕੀਤਾ ਉਸ ਤੋਂ ਬਾਅਦ ਮੁਗਲ ਸਾਮਰਾਜ ਤੇ ਪਹਾੜੀ ਰਾਜੇ ਗੁਰੂ ਸਾਹਿਬ ਦੇ ਖਿਲਾਫ ਹੋ ਗਏ ਉਦੋਂ ਤੋਂ ਹੀ ਜਿਹੜਾ ਕੌਰਵਾਂ ਤੋਂ ਭੀੜ ਬਣਦੀ ਆਈ ਤੇ ਕਈ ਤਰ੍ਹਾਂ ਦੇ ਉੱਥੇ ਕਸ਼ਟ ਝੱਲਣੇ ਪਏ ਜਦੋਂ ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਤੇ ਗੁਰੂ ਸਾਹਿਬ ਸੀਸਗੰਜ ਗੁਰਦੁਆਰੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੰਸਕਾਰ ਕੀਤਾ ਸੀ ਉਸ ਸਥਾਨ ਤੇ ਗਏ ਤੇ ਉੱਥੋਂ ਵੀ ਸੇਵਾ ਲਈ ਉਦਾਸੀ ਮਹੰਤ ਗੁਰਬਖਸ਼ ਸਿੰਘ ਜੀ ਸੌਂ ਕੇ ਉੱਥੋਂ ਜਿਹੜੇ ਆ ਚਾਲੇ ਪਾਏ ਇਹ 1704 ਨੂੰ ਕਿਲਾ ਛੱਡਦੇ ਨੇ 1708 ਤੱਕ ਆਖਰ ਚਾਰ ਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ ਵਿੱਚ ਦੁਬਾਰਾ ਅੰਮ੍ਰਿਤ ਸੰਚਾਰ ਕਰਦੇ ਨੇ ਇੱਥੋਂ ਇਤਿਹਾਸ ਦਾ 80 ਸਾਲ ਲਿਖਿਆ ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ ਆਨੰਦਪੁਰ ਸਾਹਿਬ ਤੇ ਉੱਥੇ 1.25 ਲੱਖ ਸਿੰਘਾਂ ਨੇ ਅੰਮ੍ਰਿਤ ਪਾਨ ਕੀਤਾ 1708 ਵਿੱਚ 1704 ਤੋਂ ਲੈ ਕੇ 1708 ਤੱਕ ਸਿੱਖ ਧਰਮ ਦਾ ਸਾਰਾ ਸਰਮਾਇਆ ਸਾਰੇ ਗ੍ਰੰਥ ਇਤਿਹਾਸ ਇਹਨਾਂ ਨਿਰਮਲੇ ਸੰਤਾਂ ਮਹਾਂਪੁਰਖਾਂ ਨੇ ਤੇ ਉਦਾਸੀ ਸੰਪਰਦਾ ਨੇ ਸਾਂਭ ਕੇ ਰੱਖਿਆ ਔਰ ਕੌਮ ਦੀ ਜਿਹੜੀ ਅਚਰ ਦੀ ਕਲਾ ਵਾਸਤੇ ਅਰਦਾਸਾਂ ਕਰਦੇ ਰਹੇ ਇਹਨਾਂ ਦੇ ਅਰਦਾਸਾਂ ਦੀ ਬਦੌਲਤ ਕੌਮ ਜਿਹੜੀ ਹੈ ਉਹ ਅਚਰ ਦੀ ਕਲਾ ਵਿੱਚ ਹੈ ਇਸ ਨਿਰਮਲ ਸੰਸਥਾ ਦੇ ਇੱਥੋਂ ਦੇ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਗੋਪਾਲ ਗੁਲਾਮ ਸਿੰਘ ਦੀ ਜਗ੍ਹਾ ਤੇ ਜਿੱਥੋਂ ਸੇਵਾ ਕਰਦੇ ਰਹੇ ਨੇ ਉਸ ਅਸਥਾਨ ਤੇ ਆ ਕੇ ਵੀ ਸ਼ਾਂਤੀ ਮਹਿਸੂਸ ਹੁੰਦੀ ਹੈ ਭਾਵੇਂ ਅਟਲ ਸੱਚਾਈ ਹੈ ਕਿ ਜੋ ਵੀ ਮਨੁੱਖ ਪੈਦਾ ਹੋਇਆ ਇੱਕ ਦਿਨ ਉਹਨੇ ਜਾਣਾ ਕੋਈ ਆਪਣੀ ਮਰਜ਼ੀ ਨਾਲ ਨਾ ਤੇ ਸੰਸਾਰ ਤੇ ਆਉਂਦਾ ਤੇ ਨਾ ਆਪਣੀ ਮਰਜ਼ੀ ਨਾਲ ਜਾਂਦਾ ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ ਇਹ ਅਕਾਲ ਪੁਰਖ ਦੇ ਭਾਣੇ ਵਿੱਚ ਹੀ ਸੰਸਾਰ ਤੇ ਜੀਵ ਆਉਂਦਾ ਤੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਇਸ ਸੰਸਾਰ ਨੂੰ ਛੱਡ ਕੇ ਚਲਿਆ ਜਾਂਦਾ ਮਨੁੱਖ ਇੱਥੇ ਆ ਕੇ ਕੀ ਕਰਕੇ ਗਿਆ ਉਹ ਕੀ ਜਾਂਦਾ ਛੱਡ ਕੇ ਗਿਆ ਉਹਨਾਂ ਦੇ ਭੋਗ ਉੱਤੇ ਜਿਹੜੇ ਆ ਅਸੀਂ ਵੇਖਦੇ ਹਾਂ ਸਾਰੇ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਅੱਜ ਅਕੀਦਤ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਨੇ ਵੱਡੀ ਗਿਣਤੀ 'ਚ ਮਹਾਂਪੁਰਖ ਬੈਠੇ ਨੇ ਸਤਿਗੁਰ ਸੱਚੇ ਪਾਤਸ਼ਾਹ ਦੇ
ਇਸ ਅਸਥਾਨ ਤੇ ਸੇਵਾ ਕਰਦੇ ਹੋ ਬੜੇ ਸੰਜਮ ਨਿਸ਼ਠਾ ਅਤੇ ਸਵੈ ਵਿਸ਼ਵਾਸ ਨਾਲ ਉਹਨਾਂ ਨੇ ਇਸ ਅਸਥਾਨ ਦੀ ਸੇਵਾ ਕੀਤੀ ਹੈ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਸਦੀਵ ਕਾਲ ਲਈ ਆਪਣੇ ਚਰਨਾਂ ਵਿੱਚ ਅਭੇਤਾ ਬਖਸ਼ਣ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਆਪਣੀ ਜੋ ਸੇਵਾ ਜੋ ਪੂਰੇ ਪਾ ਕੇ ਗਏ ਨੇ ਉਹ ਪਰਿਵਾਰ ਉਸੇ ਤਰ੍ਹਾਂ ਹੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ ਇਹ ਸੰਸਥਾ ਨੂੰ ਹੋਰ ਅੱਗੇ ਵਧਾ ਸਕੇ ਮੈਂ ਆਪਣੀ ਗੱਲ ਨੂੰ ਵਿਸ਼ਰਾਮ ਦਿਆਂ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ ਜੋ ਤੁਸ ਭਾਵਨਾ ਨਾਨਕਾ ਸਾਰੀ ਗੱਲ ਚੰਗੀ ਭੁੱਲਾ ਚੁੱਕਾ ਦੀ ਸੇਵਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੇ ਨਾਲ ਹੀ ਇਸ ਤਰ੍ਹਾਂ ਦੇ ਕਾਰਜ ਸੋਹਣੇ ਲੱਗਦੇ ਆ ਤੋ ਸਤਿਗੁਰੂ ਆਪੇ ਹੀ ਸਾਰੇ ਕਾਰਜ ਰਾਸ ਕਰਦਾ ਅਸੀਂ ਕੁਛ ਨਹੀਂ ਕਰ ਰਹੇ ਉਹਨੇ ਸੰਪਰਦਾ ਸਮਾਜ ਔਰ ਤੁਹਾਡੇ ਸਾਡੇ ਵਿੱਚ ਵੀ ਸਾਰੇ ਕਾਰਜ ਰਾਸ ਕਰਨੇ ਆ ਸਤਿਗੁਰੂ ਸਾਰਿਆਂ ਦੀ ਹਾਜ਼ਰੀ ਪ੍ਰਮਾਣ ਕਰੋ ਜਿਨ੍ਹਾਂ ਵੱਲੋਂ ਦਸਤਾਰਾਂ ਆਈਆਂ ਨੇ ਸੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਮ ਚ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਤੁਹਾਡੇ ਜੀ ਤੁਹਾਨੂੰ ਸਾਹਮਣੇ ਆਉਣਾ ਪੈਣਾ ਮੈਂ ਕਿਹਾ ਜੀ ਆ ਗਏ ਸਾਹਮਣੇ ਆਉਣਾ ਆਪਾਂ ਤਾਂ ਪਹਿਲਾਂ ਹੀ ਉੱਥੇ ਖੜੇ ਸੀਗੇ ਜੀ ਆਪਣੇ ਬਾੜਾ ਸਾਹਿਬ ਜੀ ਆਓ ਨੇ ਆਜੋ ਆਜੋ ਚਾਲਿਆ
ਡੇਰੇ ਦੀ ਸੇਵਾ ਕਰਨ ਦੀ ਡੇਰੇ ਵਿੱਚ ਮਹੰਤੀ ਦੀ ਕਾਰ ਕਰਨ ਵਾਸਤੇ ਸਿਰ 'ਤੇ ਮੇਰਾ ਪਰ ਹੱਥ ਰੱਖਣਾ ਚੜ੍ਹਦੀ ਕਲਾ ਕਰਨੀ ਬੱਚਿਆਂ ਦੇ ਅੰਗ ਸੰਗ ਰਹਿਣਾ ਮਹਾਂਪੁਰਖਾਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਚਰਨ 'ਚ ਪ੍ਰਵਾਨ ਕਰਨੀਆਂ ਮਹਾਰਾਜ ਜੀਓ ਪੰਚ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਕੇ ਲੰਗਰ ਤਿਆਰ ਨੇ ਆਪ ਨੂੰ ਪ੍ਰਵਾਨ ਹੋਵੇ ਜੋ ਵੀ ਛਕੇ ਆਪਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ ਆਪ ਦੀ ਕਿਰਪਾ ਕਰੋ ਵਿਛੜ ਚੁੱਕੀ ਆਤਮਾ ਨੂੰ ਗੁਰੂ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਕੇ ਡੇਰੇ ਨੂੰ ਤਰੱਕੀਆਂ ਬਖਸ਼ਿਸ਼ ਕਰਨੀਆਂ ਕਿਰਪਾ ਕਰੋ ਮਹਾਰਾਜ ਜੀ ਆਗਿਆ ਬਖਸ਼ੋ ਹੁਕਮ ਬਖਸ਼ੋ ਮਹਾਰਾਜ ਜੀਓ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ ਕੋਚ ਸ਼ਬਦ ਮੈਲੇ ਰਾਜ ਕਰੇਗਾ ਖਾਲਸਾ ਖੁਆਰ ਹੋਏ ਸਭ ਮਿਲਣਗੇ ਬਚੇ ਸਭ ਜੋ ਵਾਹਿਗੁਰੂ ਨਾਮ ਜਿਹਾਜ ਹੈ ਚੜ੍ਹੇ ਸੋਤਰੇ ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਬੋਲੇ ਸੋਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।